ਠੀਕ ਹੋ ਗਿਆ ਦੱਸੋ ਉਹ ਸਾਲ ਨੇ ਕਿਆ ਕਰਦਾ ਹੈ? ਗੱਲ ਸੁਣੋ ਜਾਂ ਤਾਂ ਰਹੀ ਲੈਣ ਦੇ ਨਹੀਂ ਬਦਲਨੇ हाँ ਆਵਾਂ ਜੀ हाँ जी
ਆ ਕੀ ਨਾਮ ਦਾ ਅਸਕਰ ਦੇ ਹੋ ਗਿਆ ਸੀ ਰਾਤ ਦਾ ਮਿਲ ਲੈਣਾ ਹਲੇ ਤੇ ਕਦੀ ਨਾ ਬਾਬੇ ਅਗਲਾ ਆ ਗਿਆ ਸੌਰੀ ਮਿਲਿਆ ਚੱਕਰ ਹੋਣੀ ਮੈਨੂੰ मैंने कहा मैं कहा हाँ कहना मानना आना आया ही नहीं उतना ਦੇ ਦਿੰਦੇ ਆ कितने कितने ਦੇ ਦਿੰਦੇ ਆ ਭਾਈ ਬਾਤ ਕਰ बाहर ਕੋਈ ਨਹੀਂ ਨੰਬਰ ਕੋਲ ਲਾ ਦੇਣਾ हैं ਜਿਆਦਾ ਲਾ ਦੇਣਾ ਇਹਨੂੰ हाँ ਮੈਂ ਜਲਦੀ ਨੰਬਰ ਤੇ ਲਾ ਦੇਣਾ ये लगा तेरे बार को लगे बे या तो डाले अरे त्राग ना करना और ना बोलिए कुछ भैया भैया देख देखो भैया कितने दे डाले या काले डाले यार तो रेट वही है लग तेरे बार भैया अपने ड्राइवर में मार के तो बाकी और मार के ना पेरेंट बदलना मुझे ये बदलना ना भैया फिर तैयार कर दीजिए ठीक है अब भैया भैया लाजमी देख ली मेरा काम खाना तो अभी साइड से बनाया ज़्यादा अच्छा नहीं है पूरी साइड से हाँ जी कोई हाथ मैं कराया नहीं ਦਿੱਤਾ ਨਾ ਦੇ ਬਾਅਦ ਕਹਿੰਦਾ ਭਾਜੀ ਮੈਂ ਦੁਕਾਨ ਛੱਡ ਮੈਂ ਕਿਹਾ ਯਾਰ 2 ਦਿਨ ਪਹਿਲੇ 10 ਮੈਂ ਲੋਕ ਤੁਰੇ ਫਿਰਦੇ ਉਹਨਾਂ ਨੂੰ ਜਵਾਬ ਦਿੰਦੇ ਆਇਆ ਮੈਂ ਆਵਾਂ ਕਿ ਭਾਈ ਮੈਂ ਭਾਜੀ ਕਰਾ ਦੁਕਾਨ ਨਹੀਂ ਯਾਰ ਮੈਂ ये साड़ी किस्मत च रोला ਹਾਂਜੀ या दुकान च रोला ਹਾਂਜੀ ਉਹਨਾਂ ਦੇ ਕਿਸਮਤ ਨਹੀਂ ਲੱਗ ਰਿਹਾ ਗੱਲ ਆ ਵਾ ਹੁਣ ਉਹਦੇ ਤੋਂ ਭਾਰੇ ਨੇ ਬੰਦੇ ਨੂੰ ਸੋਚਿਆ ਮੈਂ ਕਿਹਾ ਨਹੀਂ ਭਾਜੀ ਮੈਂ ਉਹਨਾਂ ਨੂੰ ਨਹੀਂ ਕਹਿਣਾ ਕਿ ਖਾਲੀ ਕਰੋ ਦੁਕਾਨ जुमेरात को उत्थे आए कार ਮੇਰੇ ते ਘਰ ਰਾਤ ਨੂੰ ਮਿਲੇ ਆ ਮਿਲੇ ਆ ਜੁਮੇਰਾਤ ਨੂੰ बहादुर ਨੂੰ ਕਹਿੰਦੇ ਕਿ ਦੁਕਾਨ ਤਾਂ ਕੋਈ ਨਾ ਕੋਈ ਖਾਲੀ ਕਰਵਾ ਕੇ ਦੇ ਸਾਨੂੰ ਹਾਂਜੀ ਹਾਂਜੀ ਮੇਰੇ ਕੋਲ ਵੀ ਆਏ ਆ ਭਾਜੀ ਨੇ ਮੇਰਾ ਗੱਲ ਕਰਾਈ ਆ
ਅਗਰ ਬਾਦਲ ਨਾਲ ਮੇਰੀ ਮੁਲਾਕਾਤ ਨਹੀਂ ਹੋਈ ਮੈਂ ਬਾਦਲ ਨੂੰ ਕਹਿਣਾ ਸੀ ਕਿ ਕੰਮ ਨਾ ਕਰੀ ਕਿਸੇ ਦੀ ਰੋਟੀ 'ਚ ਲੱਤ ਨਾ ਮਾਰੀ ਐਵੇਂ ਬਦਵਾਵਾਂ ਨਾ ਲਈ ਹਾਂਜੀ ਹਾਂਜੀ ਪਰ ਮੈਂ ਨਾਲ ਬਾਦਲ ਨਾਲ ਮੇਰੀ ਸਹੀ ਤਰ੍ਹਾਂ ਮੁਲਾਕਾਤ ਨਹੀਂ ਹੋਈ ਚਲੋ ਹੁਣ ਮੈਂ ਹੀ ਮਸਲਾ ਕਰਨਾ ਜਿਸ ਤਰ੍ਹਾਂ ਮੈਂ ਹੁਣ ਤੁਹਾਡੇ ਕੋਲ ਆਇਆ ਹਾਂ ਦਾਣੇ ਸਾਹਿਬ ਗੱਲ ਕਰਦੇ ਆ ਹੁਣ ਆਵਾਜ਼ ਆ ਗਈ ਹੈ ਖਾਲੀ ਹੋਣ ਦੀ ਭਾਈ ਤੂੰ ਖਾਲੀ ਕਦੋਂ ਕਰ ਰਹੇ ਆ ਹੁਣ ਉਹਨੇ ਕਰਦੇ ਨਹੀਂ ਅੱਜ ਕੱਲ੍ਹ ਤੇ ਖਾਲੀ ਕਰ ਦੋ ਹੋਰ ਕੀ ਕਰੂਗਾ ਐਡਵਾਂਸ ਕਿੰਨਾ ਆਇਆ ਐਡਵਾਂਸ 15000 ਹੋ ਗਈ ਉਹਨੇ ਦੇਣਾ ਵਾ ਮੈਨੂੰ ਬੱਲੇ ਬੱਲੇ ਤੁਸੀਂ ਚਲੋ ਮੈਂ ਨਹੀਂ ਦੱਸ ਸਕਦਾ ਮੈਂ ਬਾਜ਼ਾਰ ਨੂੰ ਕਹਿੰਦੇ ਤੁਹਾਨੂੰ 50000 ਲੈ ਦੇਣਾ ਵਾ ਮੈਂ 15000 ਕਰਾਇਆ ਲੈ ਦੇਣਾ ਵਾ ਉਹ ਕਹਿੰਦਾ ਯਾਰ ਬਾਜ਼ਾਰ ਨਹੀਂ ਲਾਇਆ ਉਹ ਗਲਤੀ ਕਰ ਗਈ ਹੁਣ ਭਾਈ ਉਹਦਾ ਫੋਨ ਤੇ ਮੇਰੀ ਗੱਲ ਹੋਈ ਆ ਮੈਂ ਕਿਹਾ ਖਾਲੀ ਕਰ ਮਸਲਾ ਕਰ ਦਿਓ ਇਹਨੂੰ ਮੈਂ ਇੰਨਾ ਦੇਖਦੇ ਆ ਫੋਨ ਕਰਦੇ ਆ ਬਾਜ਼ਾਰ ਨੇ ਕਹੀਏ ਆ ਨਾ ਬਾਜ਼ਾਰ ਨੇ ਕਹੀਏ ਆ ਪਹਿਲੇ ਬਾਜ਼ਾਰ ਨੂੰ ਦੇ ਦੇ ਕਿਤਾ ਬਾਜ਼ਾਰ ਦੀ ਸਟੋਰੀ ਸ਼ੁਰੂ ਕਰਨੀ ਆ ਉਹ ਕਰਨੀ ਤੇ ਪੈਣੀ ਆ ਖਾਲੀ ਤੇ ਨਹੀਂ ਰੱਖਣਾ ਆਪਦਾ ਆਪਾਂ ਦੁਕਾਨ ਦਾ ਕਿਰਾਇਆ ਲਾ ਕੇ ਦੇ ਦੇਦਾ ਨਾਲ ਉਹਦੀ ਗੱਲ ਕਰਦੇ ਮੈਂ ਕਿਹਾ ਇਹ ਮਸਲੇ ਹੱਲ ਹੋ ਜਾਂਦੇ ਭਾਈ ਚਲੋ ਤੁਸੀਂ ਕੰਮ ਕਰੋ ਮੈਂ ਜਰਾ ਦਾਨਿਸ਼ ਨਾਲ ਮਸਲਾ ਕਰ ਲਈਏ ਫਿਰ ਮੈਂ ਦੇਦਾ ਤੁਸੀਂ ਗੱਲ ਕਰਨੀ ਕਿ ਦਾਨਿਸ਼ ਨਾਲ ਕਰਨੀ ਮੈਂ ਤੁਹਾਨੂੰ ਦੱਸ ਹਾਂ ਓਕੇ ਹੋ ਗਿਆ ਠੀਕ ਹੋ ਗਿਆ ਦਾਨਿਸ਼ ਕਹਿੰਦਾ ਮੈਂ ਪਾਰਕ ਨਹੀਂ ਹੈਗਾ ਤੇ ਮੈਨੂੰ ਪਤਾ ਮੈਂ ਕੀ ਕਰਨਾ ਵਾ ਤੁਸੀਂ ਬਹਾਦਰ ਨੂੰ ਨਹੀਂ ਕਹਿਣਾ ਠੀਕ ਹੋ ਮੈਂ ਗਿਆ ਕਿਹਾ ਮੌਕੇ ਗੱਲ ਮੈਂ ਦਿੱਲੀ ਗੱਲ ਤੁਹਾਨੂੰ ਮੈਂ ਦੱਸ ਦਵਾਂ ਓਕੇ ਓਕੇ ਹਾਂਜੀ ਭਾਈ ਸਾਕਬ ਦਾ ਐਡਵਾਂਸ ਮੋੜਨਾ ਵਾ, ਮੈਂ ਅਸਲ ਨੂੰ ਪਰੇਸ਼ਾਨੀ ਹੈ ਮੈਨੂੰ ਭਾਈ ਮੈਂ ਕਿਹਾ ਸੀ ਮੈਂ ਐਡੀ ਕਰਾਇਆ ਦੋ ਨਾਲ ਐਡਵਾਂਸ ਤੋਂ ਸਾਕਬ ਨੂੰ ਬੁਲਾ ਕੇ ਉਹਨੂੰ ਪੈਸੇ ਦੇ ਦਈਏ ਸਾਕਬ ਨੂੰ ਮੈਂ ਆਪ ਕਿਹਾ ਸੀ ਮੈਂ ਕਿਹਾ ਅਗਲੇ ਮਹੀਨੇ ਤੋਂ ਪਹਿਲੇ ਲੈ ਲਈ ਯਾਰ ਪੈਸੇ ਸ਼ਰੀਫ ਆਦਮੀ ਆ ਉਹ ਵੀ ਇਹ ਬੰਦਾ ਸ਼ਰੀਫ ਆ ਹਲੇ ਤਾਂ ਉਹਨੇ ਚੋਣ ਨਹੀਂ ਕੀਤੀ ਉਹਨੇ ਆਖਿਆ ਬਸ ਵੀ ਕਾਰੀ ਨਹੀਂ ਹੈਗਾ ਸੀ ਯਾਰ ਕੇ ਭਾਈ ਦੇਣੇ ਦੇਣੇ ਕੋਈ ਗੱਲ ਨਹੀਂ ਹੈਗੀ ਨਾ ਜੀ ਕੋਈ ਅਗਲੇ ਮਹੀਨੇ ਤੱਕ ਲੈ ਲਈ ਮੇਰੇ अरे मेरे पीछे आ जाओ ज़्यादा बेहतर नहीं होगा
ਬਾਈ ਜੀ ਦਰਾਓ ਕਰਨ ਮਲਾ ਦਾ ਆ ਬਈ ਇਹ ਕਿਹੜੇ ਲਾ ਲਾ ਦੇ ਜਾਨੀ ਇਹ ਵਾਰ ਦੇ ਬਹੁਤ ਵਧੀਆ